ਜਿੰਨੇ ਬੰਦੇ ਸੁਣਦੇ ਆ, ਠੀਕ ਆ, ਤਿਆਰੀ ਇਹ ਕਰੋ ਵੀ ਜੇ ਸਾਨੂੰ ਇਹ ਕਹਿਣਾ ਪਵੇ ਨਾ ਭਾਈ ਰਣਜੀਤ ਸਿੰਘ ਨੂੰ ਵੀ ਤੁਸੀਂ ਠੀਕ ਆ, ਜੇ ਪਰਮੇਸ਼ਰ ਦੁਆਰ ਛੱਡਣਾ ਪੈਂਦਾ ਨਾ ਕੋਈ ਗੱਲ ਨਹੀਂ, ਜੇ ਉਹ ਕੁਛ ਜਿਹੜਾ ਬਣਿਆ ਆ ਉਹ ਨਹੀਂ ਵੀ ਰਹਿੰਦਾ ਤਾਂ ਵੀ ਕੋਈ ਗੱਲ ਨਹੀਂ, ਜਾਂ ਜੇ ਇਹ ਹੁੰਦੀ ਆ ਜਿਹੜੇ ਅੱਜ ਲੋਕ ਉਹਨਾਂ ਦੀ ਸਪੋਰਟ ਕਰਦੇ ਆ ਉਹਨਾਂ ਚੋਂ ਮੰਨ ਲਓ 90% ਲੋਕ ਝੜ ਜਾਣ ਉਹਨਾਂ ਨੂੰ ਛੇਕਣ ਤੋਂ ਬਾਅਦ, ਉਸ ਵੇਲੇ ਕੀ ਕਰਨਾ? ਇੱਕੋ ਇੱਕ ਕੰਮ ਆ ਸਾਡੇ ਕਰਨ ਵਾਲਾ ਜੋ ਕਰ ਸਕਦੇ ਹਾਂ, ਉਹ ਹੈਗਾ ਫਾਈਨੈਂਸ਼ਲੀ ਸਪੋਰਟ ਕਰਨ ਦੀ ਗੱਲ। ਉਹਦੇ ਲਈ ਕਿੰਨੀ ਕੁ ਤਿਆਰੀ ਆ ਸਾਡੀ? ਸਟੇਟਮੈਂਟਾਂ ਤਾਂ ਉਹਨੇ ਦੇ ਲੈਣੀਆਂ ਆ, ਉਹਨਾਂ ਦੇ ਕੋਲ MP ਦਾ ਚੈਨਲ ਆ, ਜਿੰਨੀ ਉਹਨਾਂ ਦੀ ਕਹੀ ਹੋਈ ਗੱਲ, ਹੁਣ 3 ਮਿੰਟ 4 ਮਿੰਟ ਦੀ ਉਹਨਾਂ ਨੇ ਵੀਡੀਓ ਕੱਢੀ ਆ, ਉਹਦੇ ਸ਼ੇਅਰ ਦੇਖੋ ਕਿੰਨੇ ਹੋ ਗਏ ਜਾ ਕੇ, 1 ਮਿਲੀਅਨ ਤੋਂ ਵੱਧ ਸਬਸਕ੍ਰਾਈਬਰ ਆ ਉਹਨਾਂ ਦੇ, ਜੇ ਉਹਨੇ ਖੜੇ ਪੈਰ ਤਾਂ ਉਂਗਲੀ ਮਾਰ ਕੇ ਕੰਪਿਊਟਰ ਦੇ ਉੱਤੇ ਨਹੀਂ ਆਵਾਜ਼ ਮਾਰੀ ਵੀ ਮੈਂ ਲਾਈਵ ਹੋਣ ਲੱਗਾ 10 ਮਿੰਟ ਦੇ ਵਿੱਚ, ਉੱਥੇ 2000-3000 ਬੰਦਾ ਹੋ ਜਾਣਾ, ਸਾਡੀ ਗੱਲ ਥੋੜ੍ਹੀ ਉਨੀ ਦੂਰ ਜਾਣੀ ਆ। ਅਸੀਂ ਤੁਸੀਂ ਜੇ ਫੇਸਬੁੱਕ 'ਤੇ ਕਿੰਨੇ 200 ਬੰਦਾ 400 ਬੰਦਾ ਲਾਈਕ ਕਰ ਲੂਗਾ, 500 ਲਾਈਕ ਵੀ ਨਹੀਂ ਉਨੇ ਹੋਣੇ ਜਿੰਨੇ ਉਹਨਾਂ ਦੇ ਲਾਈਵ ਦੇਖਣ ਲੱਗ ਪੈਣੇ ਆ ਬੰਦੇ, ਫਿਰ ਜਿੰਨੀ ਗੱਲ ਉਹਨੇ ਵਧੀਆ ਕਹਿ ਲੈਣੀ ਸਾਤੋਂ ਥਾਤੋਂ ਥੋੜ੍ਹਾ ਕਹਿ ਹੋਣੀ ਆ। ਇਸ ਕਰਕੇ ਅਸੀਂ ਸਟੇਟਮੈਂਟਾਂ ਦੇਣ 'ਤੇ ਜ਼ੋਰ ਨਾ ਲਾਈਏ ਬਹੁਤਾ, ਜੇ ਐਨਰਜੀ ਹੈਗੀ ਆ ਰੱਖਣੀ ਆ ਤੇ ਅਸੀਂ ਆਪਣੇ ਆਪ ਨੂੰ ਸਟਰੋਂਗ ਕਰੀਏ ਵੀ ਭਾਈ ਉਹਨਾਂ ਹਾਲਾਤਾਂ 'ਚ ਅਸੀਂ ਕਰ ਕੀ ਸਕਦੇ ਹਾਂ। ਇਹ ਪ੍ਰੋਫੈਸਰ ਦਰਸ਼ਨ ਨੇ ਛੇਕਣ ਵੇਲੇ ਵੀ ਮੈਂ ਗੱਲ ਕੀਤੀ ਸੀ ਵੀ ਜੇ $20-25 ਹਫ਼ਤੇ ਦੇ ਜਿਹੜੇ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਹਾਂ, ਜੇ $20-25 ਹਫ਼ਤੇ ਦੇ ਕੱਢਣੇ ਵਾਲੇ, ਮੈਂ ਕਹਿੰਦਾ 200 ਬੰਦਾ, ਯਾਨੀ ਉਹਦਾ 500 ਤਾਂ ਬਹੁਤ, ਉਹ ਤਾਂ ਐਕਸਟ੍ਰੀਮ ਆ ਨਾ, ਉਹਦੇ ਨਾਲ ਤਾਂ ਅਸੀਂ 5 ਤਖ਼ਤ ਵੀ ਬਣਾ ਦੇਵਾਂਗੇ ਇਹਨਾਂ ਦੇ ਬਰਾਬਰ, ਯਾਨੀ 200 ਬੰਦਾ, 200 ਬੰਦਾ ਇੰਨੇ $20-30 ਹਫ਼ਤੇ ਦੇ ਕੱਢਣ ਜੋਗਾ, 1 ਘੰਟੇ ਦਾ 1.5 ਘੰਟੇ ਦਾ ਕੰਮ ਆ। ਕਿਸੇ ਇੱਕ ਬੰਦੇ ਨੂੰ ਲੈ ਕੇ ਉੱਥੇ ਆਪਣੀ ਆਪਣੀ ਲਿਸਟ ਬਣਾਉਣੀ ਸ਼ੁਰੂ ਕਰ ਦੇਈਏ, ਅਸੀਂ ਇੰਨੀ ਤਿਆਰੀ ਕਰ ਲਈਏ ਨਾ ਸਭ ਕੁਛ ਹੋ ਸਕਦਾ, ਔਰ ਉਹ ਵੱਧ ਜਾਊਗਾ ਉਹ ਹੌਲੀ ਹੌਲੀ। ਪਰ ਜੇ ਅਸੀਂ ਇੰਨਾ ਵੀ ਨਹੀਂ ਕਰ ਸਕਦੇ, ਅਸੀਂ ਸਟੇਟਮੈਂਟਾਂ ਦੇ ਕੇ ਕਹਿੰਦੇ ਹਾਂ, ਫਿਰ ਤਾਂ ਇਹ ਆ ਵੀ ਸਾਰੇ ਆਪੋ ਆਪਣਾ ਜਿਹੜਾ ਇਕੱਲੇ ਇਕੱਲੇ ਦਾ ਸਾਡਾ ਵੀ ਉਹ ਇੱਧਰੋਂ ਰੇਡੀਓ, ਅਸੀਂ ਰੇਡੀਓ ਵਿਰਸਾ 'ਤੇ ਲੱਗੇ ਹੋਆ, ਭਾਈ ਰਣਜੀਤ ਸਿੰਘ ਉੱਥੋਂ ਲੱਗੇ ਹੋਆ, ਕੋਈ ਬੰਦਾ ਆਪਣੀ ਫੇਸਬੁੱਕ ਤੋਂ ਲੱਗਾ, ਕੋਈ ਆਪਣੇ ਪੇਜ ਤੋਂ ਲੱਗਾ ਆ, ਤਾਂ ਸਾਰਿਆਂ ਦਾ ਜੋ ਸਟੇਟਮੈਂਟਾਂ ਦੇਣ ਦੇ ਉੱਤੇ ਹੈ, ਤਾਂ ਵੀ ਕਿਸੇ ਨੇ ਮਗਰ ਨਹੀਂ, ਨਾਲ ਨਹੀਂ ਹੋਣਾ, ਸਪੋਰਟਿਵ ਨਹੀਂ ਹੋਣਾ ਕਿਸੇ ਦੇ, ਸਾਰਿਆਂ ਨੇ ਆਪੋ ਆਪਣਾ ਆਪਣਾ ਜਿਹੜਾ ਮੇਰਾ ਪੇਜ ਆ, ਮੇਰੇ ਲਾਈਕ ਹੋਣ, ਮੇਰੇ ਫੋਲੋਅਰ ਹੋਣ, ਤਾਂ ਮੇਰੀ ਗੱਲ ਪਤਾ ਲੱਗੇ ਸਾਰਿਆਂ ਨੂੰ, ਜੇ ਇਹ ਜ਼ੋਰ ਲੱਗਾ ਸਾਡਾ ਫਿਰ ਲੱਗੇ ਰਹੋ, ਫਿਰ ਕੋਈ ਫਰਕ ਨਹੀਂ ਪੈਂਦਾ। ਉਹਦੇ ਵਿੱਚ ਕਿਸੇ ਦੂਜੇ ਦੇ ਨਾਂ 'ਤੇ ਕ੍ਰੈਡਿਟ ਖਾਣ ਦੀ ਗੱਲ ਨਾ ਕਰੀਏ ਅਸੀਂ, ਜਿਹੜੇ ਮੈਂ ਉਹਨਾਂ ਬੰਦਿਆਂ ਦੀ ਗੱਲ ਨਹੀਂ ਕਰਦਾ ਜਿਹੜੇ ਬੰਦੇ ਭਾਈ ਰਣਜੀਤ ਸਿੰਘ ਦੇ ਨਾਲ ਪਹਿਲਾਂ ਤੋਂ ਜੁੜੇ ਹੋਏ ਆ, ਜਿਹੜੇ ਉਹਨਾਂ ਦੀ ਸਪੋਰਟ ਕਰਦੇ, ਉਹਨਾਂ ਦਾ ਵੱਖਰਾ ਕੰਮ ਹੈ, ਉਹਨਾਂ ਨੂੰ ਰਹਿਣ ਦਿਓ, ਉਹਨਾਂ ਨੂੰ ਨਾ ਛੇੜੋ, ਚਾਹੇ ਸਪੋਰਟ ਕਰਦੇ ਆ, ਚਾਹੇ ਉਹ ਸਟੇਟਮੈਂਟ ਦਿੰਦੇ ਆ, ਚਾਹੇ ਜਾ ਕੇ ਕੋਈ ਆਪਣੀ ਵੀਡੀਓ ਕੱਢਦੇ, ਉਹਨਾਂ ਨੂੰ ਕਰੀ ਜਾਣ ਦਿਓ। ਜਿਹੜੇ ਬੰਦੇ ਉਹਨਾਂ ਦੇ ਭਾਈ ਰਣਜੀਤ ਸਿੰਘ ਹੁਣਾਂ ਨਾਲ ਸੰਬੰਧਿਤ ਨਹੀਂ ਹੈਗੇ, ਸਿਰਫ ਰੇਡੀਓ ਦੇ ਨਾਲ ਸੰਬੰਧਿਤ ਆ, ਮੈਂ ਉਹਨਾਂ ਦੀ ਗੱਲ ਕਰਦਾ, ਸਭ ਕੁਛ ਹੋ ਸਕਦਾ। ਪਰ ਅਸੀਂ ਅਸੀਂ ਦੇਖਣਾ ਇਹ ਆ ਵੀ ਮੇਰਾ ਰੋਲ ਕੀ ਆ। ਜਿਹੜੀਆਂ ਗੱਡੀਆਂ ਸਫਲ ਤਰੀਕੇ ਨਾਲ ਚੱਲਦੀਆਂ ਨਾ, ਜਿਹੜੇ ਕੰਪਿਊਟਰ ਆ ਵਧੀਆ ਤਰੀਕੇ ਨਾਲ ਚੱਲਦੇ ਆ, ਫੋਨ ਆ ਆਪਣੇ ਜਿਹੜੇ ਵਧੀਆ ਚੱਲਦੇ ਆ, ਉਹਦੇ 'ਚ ਹਰੇਕ ਪੁਰਜਾ ਇਹ ਤੈਅ ਕਰ ਲੈਂਦਾ ਵੀ ਮੇਰੀ ਡਿਊਟੀ ਕੀ ਆ, ਮੈਂ ਕੀ ਕਰਨਾ ਆ। ਸਾਡੇ 'ਚ ਇਹ ਆ ਵੀ ਅਸੀਂ ਹਰ ਜਣਾ ਆਗੂ ਦਾ ਰੋਲ ਨਿਭਾਉਣਾ ਚਾਹੁੰਦੇ ਹਾਂ, ਸਾਨੂੰ ਹਰ ਜਣੇ ਨੂੰ ਕਾਹਲ ਪਈ ਹੋ ਆ, ਇਹ ਕੰਮ ਸੌਖਾ ਨਹੀਂ ਹੈਗਾ। ਜਦੋਂ ਝਟਕਾ ਲੱਗਣਾ ਹੈ ਉਹ ਤੋਂ ਬਾਅਦ ਜਦੋਂ ਹਜ਼ਾਰਾਂ ਦੀ ਗਿਣਤੀ 'ਚ ਇੱਦਾਂ ਝੜਨੇ ਆ, ਇਸ ਕਰਕੇ ਮੇਰਾ ਜੀ ਅੱਜ ਕਰਦਾ ਸੀ ਇਹ ਬੇਨਤੀ ਕਰਨੇ ਨੂੰ ਵੀ ਕਾਹਲੇ ਨਾ ਪਵੋ ਭਾਈ, ਇੰਨਾ ਸੌਖਾ ਕੰਮ ਨਹੀਂ ਹੁੰਦਾ। ਅਗਲੇ ਇੰਨੇ 100 ਸਾਲਾਂ ਤੋਂ ਬੈਠੇ ਆ, ਕਿੱਡੀਆਂ ਕਿੱਡੀਆਂ ਤਾਕਤਾਂ ਮੂਹਰਿਓਂ ਆਈਆਂ, ਤੁਹਾਨੂੰ ਕੀ ਲੱਗਦਾ ਨਿਰੰਕਾਰੀਆਂ ਨੇ ਕਿਤੇ ਇੱਦਾਂ ਉਹਨਾਂ ਨੂੰ ਤੋੜਨ ਲਈ ਜ਼ੋਰ ਨਹੀਂ ਲਾਇਆ ਹੋਣਾ? ਦਸਾਈ ਨੇ, ਸਰਕਾਰ ਨੇ ਪੂਰੀ ਮਦਦ ਕਰਕੇ ਉਹਨਾਂ ਦੀ ਜ਼ੋਰ ਨਹੀਂ ਲਾਇਆ ਹੋਣਾ? ਪਰੰਪਰਾ ਦੇ ਮੂਹਰੇ ਕਿਤੇ ਨਾ ਕਿਤੇ ਸਰਕਾਰ ਨੂੰ, ਹਰੇਕ ਨੂੰ ਲੱਗਦਾ ਹੁੰਦਾ ਵੀ ਜਿੰਨੀ ਪਰੰਪਰਾ ਇਹ ਜਿੰਨਾ ਜ਼ੋਰ ਫੜ ਕੇ ਬੈਠੀ ਆ, ਜਿੰਨੀਆਂ ਪੱਕੀਆਂ ਜੜ੍ਹਾਂ ਆ ਇਹਦੀਆਂ, ਜੇ ਕਿਤੇ ਇਹਨੂੰ ਇੱਦਾਂ ਹਿਲਾਉਣ ਦੀ ਤੋੜਨ ਦੀ ਕੋਸ਼ਿਸ਼ ਕੀਤੀ, ਕਿਤੇ ਅਸੀਂ ਆਪ ਨਾ ਹਿੱਲ ਜਾਈਏ, ਠੀਕ ਹੈ ਜੀ। ਇਸ ਕਰਕੇ ਸਾਡੇ ਤੁਹਾਡੇ ਜਿਹੜਾ ਕਰਨ ਵਾਲਾ ਕੰਮ ਆ, ਉਹ ਵਿਚਾਰਨ ਵਾਲੀ ਗੱਲ ਇਹ ਆ ਵੀ ਬਚ ਕੇ ਸੰਭਲ ਕੇ ਥੋੜ੍ਹਾ ਜਿਹਾ, ਜਿੰਨਾ ਵੀ ਜ਼ੋਰ ਲੱਗਦਾ ਹੈ, ਜਿੰਨਾ ਵੀ ਟਾਈਮ ਸਾਡੇ ਕੋਲ ਹੈਗਾ ਆ, ਉਹ ਟਾਈਮ ਬਚਾ ਕੇ ਅਸੀਂ ਆਪਣੀ, ਅਸੀਂ ਜੋ ਕਮਾਈ ਕਰਦੇ ਹਾਂ, ਜਿਹੜਾ ਕੰਮ ਕਰਦੇ ਹਾਂ ਅਸੀਂ, ਉਹਦੇ 'ਤੇ ਧਿਆਨ ਦੇਈਏ ਵੀ ਜਿੱਦਣ ਭਲਕੇ ਨੂੰ ਆਵਾਜ਼ ਮਾਰਨ ਹੋ ਜੇ, ਭਾਈ ਰਣਜੀਤ ਸਿੰਘ ਕਹਿਣ ਵੀ ਭਾਈ ਮੈਨੂੰ ਦੇਖੋ 100 ਬੰਦੇ ਦੀ ਲੋੜ ਆ, ਹੁਣ ਕਹਿਣ ਵੀ ਮੈਂ ਕੈਨੇਡਾ ਆਉਣਾ ਆ,
ठीक है जी, 15 दिन का दवाने उत्थे 100 बंदा चाहिए, ठीक है जी। उहदे लई असीं पे मैं हरेक बंदा तैयारी करे भी देखो जी मैं जे ऐसी लोड़ हो गई मैं हफ्ता छुट्टी करके मैं ना रह सकता, कोई बंदा कहे भी मैं छुट्टी नहीं कर सकता मेरा काम बड़ा जरूरी है, पर मैं इदां कर दूंगा मैं अपनी जगह एक बंदा भेज दूंगा। कोई बंदा यह कहे भी मैं भाई $1,000 फड़ा दूंगा उन्होंने भी आ लो फड़ो तुसीं सिक्योरिटी वाला रख लो मैं बाकी, क्योंकि ये इनकलाब दीआं गल्लां करदे आ असीं 250-300 साल तो खड़े हुए सिस्टम नूं तोड़न दीआं गल्लां करदे आ। ਉਹਦੇ ਵਿੱਚ ਜਿਨ੍ਹਾਂ ਨੇ ਭਾਈ ਰਣਜੀਤ ਸਿੰਘ ਦੀ ਗੱਲ ਹੈ ਜਿਨ੍ਹਾਂ ਨੇ ਸਟੈਂਡ ਲਿਆ ਹੈ ਉਹਨੇ ਤਾਂ ਕਹਿ ਦਿੱਤਾ ਮੈਨੂੰ ਪਰਵਾਹ ਨਹੀਂ ਇਸ ਗੱਲ ਦੀ, ਉਹ ਤਾਂ ਆਪਣਾ ਉਹ ਤਾਂ ਸਵਾਦ ਲੈ ਰਿਹਾ ਆਪਣਾ, ਉਹ ਤਾਂ ਨਜ਼ਾਰਾ ਲੈ ਰਹੇ ਆ। ਜਿੱਦਣ ਛਬੀਲ ਲੱਗੀ ਸੀ ਜਿੱਦਣ ਗੋਲੀ ਇੱਦਾਂ ਵੱਜ ਜਾਂਦੀ ਉਹਨਾਂ ਨੇ ਦੇਖ ਕੇ ਸਾਰੇ ਕੁਛ ਨੂੰ, ਜਦੋਂ ਬਾਅਦ 'ਚ ਵੀਡੀਓ ਬਣਾਈ ਕਿਤੇ ਦੁਬਾਰਾ ਵੀਡੀਓ ਜਾ ਕੇ ਸੁਣਿਓ ਯੂਟਿਊਬ 'ਤੇ ਪਈ ਆ, ਉਹ 'ਚ ਦੇਖਿਓ ਵੀ ਤੁਹਾਨੂੰ ਲੱਗਦਾ ਉਹਨਾਂ ਦੇ ਚਿਹਰੇ 'ਤੇ ਡਰ, ਉਹਨਾਂ ਨੂੰ ਨਹੀਂ ਫਰਕ ਪੈਣਾ ਜਿਹੜਾ ਬੰਦਾ ਹੰਡਾ ਰਿਹਾ ਹੁੰਦਾ ਨਾ। ਹੁਣ ਜਦੋਂ ਤੁਸੀਂ ਸੱਸੀ ਪੁੰਨੂ ਦੀ ਸੋਹਣੀ ਮਹੀਵਾਲ ਦੀ ਮਿਰਜ਼ਾ ਸਾਹਿਬਾਂ ਦੀ ਗੱਲ ਕਰਦੇ ਹਾਂ, ਜਿਹੜਾ ਹੁਣ ਜਦੋਂ ਮਿਰਜ਼ਾ ਸਾਹਿਬਾਂ ਨੂੰ ਘਰੋਂ ਲੈ ਕੇ ਆਉਂਦਾ ਤੁਹਾਨੂੰ ਕੀ ਲੱਗਦਾ ਉਹਦੇ ਦਿਮਾਗ 'ਚ ਨਾ ਹੋਊਗਾ ਵੀ ਉਹਨੇ ਦੇਖ ਲਿਆ ਤਾਂ ਵੱਢ ਦੇਣਾ ਵੀ ਨਹੀਂ? ਉਹ ਤਾਂ ਮੂਮੈਂਟ ਨੂੰ ਜੀ ਰਹੇ ਹੁੰਦੇ ਆ ਵੀ ਬਸ ਅਸੀਂ ਤਾਂ ਜੇ ਨਾ ਮੈਨੂੰ ਮਿਲੀ ਉਹ ਤਾਂ ਮੇਰਾ ਜੀਣਾ ਹੀ ਕਾਹਦਾ ਆ, ਫਿਰ ਵੱਢ ਦੇਣ ਮਰ ਜਾਊਂਗਾ ਤਾਂ ਕੀ ਆ। ਉਹ ਤਾਂ ਹਰ ਵੇਲੇ ਜਿਹੜੀ ਮੌਤ ਆ ਉਹਨੂੰ ਸਹੇੜ ਕੇ ਤੁਰੇ ਹੁੰਦੇ ਆ, ਉਹ ਤਾਂ ਉਹਦਾ ਨਜ਼ਾਰਾ ਲੈ ਰਹੇ ਹੁੰਦੇ ਆ, ਉਹਦੇ 'ਚ ਸਵਾਦ ਲੈ ਰਹੇ ਹੁੰਦੇ ਆ। ਉਹਨਾਂ ਨੂੰ ਇਹ ਨਹੀਂ ਹੁੰਦਾ ਵੀ ਅਸੀਂ ਇਕੱਠੇ ਹੋ ਕੇ ਉੱਥੇ ਪਹੁੰਚ ਕੇ ਫਿਰ ਨਜ਼ਾਰੇ ਲਵਾਂਗੇ ਵੀ ਅਸੀਂ ਗ੍ਰੀਸ ਘੁੰਮਣ ਜਾਵਾਂਗੇ ਅਸੀਂ ਹਨੀਮੂਨ ਮਨਾਵਾਂਗੇ। ਜਿਹੜੇ ਇੱਦਾਂ ਪਲੈਨਾਂ ਕਰਨੇ ਵਾਲੇ ਆ ਉਹ ਇਹ ਕੰਮ ਨਹੀਂ ਕਰ ਸਕਦੇ, ਉਹ ਤਾਂ ਮਰ ਮਰ ਕੇ ਜੀਣੇ ਵਾਲੇ ਹੁੰਦੇ ਆ। ਭਾਈ ਰਣਜੀਤ ਸਿੰਘ ਨੂੰ ਫਰਕ ਨਹੀਂ ਪੈਣਾ ਉਸ ਗੱਲ ਦਾ, ਉਹ ਤਾਂ ਹਰ ਵੇਲੇ ਤਿਆਰੀ 'ਚ ਹੋਣੇ ਆ ਵੀ ਪਤਾ ਨਹੀਂ ਕਿਹੜੇ ਵੇਲੇ ਜੋ ਮਰਜ਼ੀ ਹੋ ਜਾਏ, ਕਿਤੇ ਜਾਂਦੇ ਆ ਉੱਥੇ ਦਬਾਉਣ ਦੇ ਵਿੱਚ ਅਗਲਾ ਮੰਨ ਲਓ ਹੁਣ 20,000 ਬੰਦਾ ਬੈਠਾ ਉਹ 1,00,000 ਬੰਦਾ ਇਕੱਠਾ ਕਰਕੇ ਲੈ ਜਾਣ। ਅਸੀਂ ਇਹ ਕਹੀ ਜਾਂਦੇ ਹਾਂ ਵੀ ਲਾਈਵ ਇੱਥੇ ਇੰਨੇ ਹੋ ਜਾਂਦੇ ਤਾਂ ਉਹਨਾਂ ਦੇ 20 ਬੰਦੇ ਨਹੀਂ ਹੁੰਦੇ, ਭਾਈ ਇੱਦਾਂ ਨਹੀਂ ਹੈਗੀ, ਨੰਬਰ ਘੱਟ ਨਿਹੰਗ ਕਿੰਨੇ ਫਿਰਦੇ ਆ। ਜਦੋਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਹੁੰਦੀਆਂ ਜਿੱਤ ਕਿੱਦਾਂ ਜਾਂਦੇ ਆ, ਐਤਕੀ ਤੁਹਾਨੂੰ ਸਾਨੂੰ ਪਤਾ ਸੀ ਕਿਸੇ ਨੂੰ ਵੀ ਕਾਂਗਰਸ ਨੇ ਜਿੱਤ ਜਾਣਾ ਹੈ, ਫੇਸਬੁੱਕ 'ਤੇ ਰੌਲਾ ਸਾਰਾ ਆਮ ਆਦਮੀ ਪਾਰਟੀ ਦਾ ਪਿਆ ਸੀ ਫਿਰ ਉਹ ਜਿੱਤ ਕਿੱਦਾਂ ਗਏ। ਇਸ ਕਰਕੇ ਉਹਦਾ ਇੰਨੇ ਅੰਦਾਜ਼ੇ ਨਾ ਲਾਓ ਉਹਨਾਂ ਲਈ, ਉਹਨੇ ਕੀ ਕਰਨਾ ਉਹਦੇ ਲਈ ਨਾ ਸੋਚੋ, ਅਸੀਂ ਸੋਚੀਏ ਮੇਰਾ ਕੀ ਰੋਲ ਆ, ਮੈਂ ਕੀ ਕਰ ਸਕਦਾ ਹਾਂ, ਮੈਂ ਜਿੰਨੇ ਜੋਗਾ ਹੈਗਾ ਆ 19 ਸਟੇਟਮੈਂਟ ਦਿਆਂ। ਹਾਂ ਠੀਕ ਹੈ, ਜਿਹੜਾ ਬੰਦਾ ਇਹ ਸੋਚੀ ਬੈਠਾ ਨਾ ਵੀ ਕੋਈ ਗੱਲ ਨਹੀਂ ਪਰਵਾਹ ਨਹੀਂ ਹੈਗੀ, ਜੇ ਭਲਕੇ ਨੂੰ ਰਣਜੀਤ ਸਿੰਘ ਹੁਣੀ ਨਾ ਰਹੇ ਨਾ ਇਹ ਮੁਹਿੰਮ ਨੂੰ ਮੈਂ ਅੱਗੇ ਲੈ ਕੇ ਜਾਊਂਗਾ, ਉਹ ਕਰੇ ਉਹ ਸਟੈਂਡ ਲਵੇ ਕੋਈ ਗੱਲ, ਉਹ ਦੇਵੇ ਆਪਣੀਆਂ ਸਟੇਟਮੈਂਟ ਆਪਣੇ ਨਾਂ ਥੱਲੇ ਜਿੰਨੀਆਂ ਦੇਣੀਆਂ। ਉਹਦੇ ਲਈ ਪਤਾ ਹੋ ਸਕਦਾ 5-7 ਜਗ੍ਹਾ ਤੋਂ, ਹੁਣ ਅਸੀਂ ਇੱਥੋਂ ਰੇਡੀਓ ਤੋਂ ਗੱਲ ਕਰੀ ਦੀ ਆ, ਅਸੀਂ ਕਦੇ ਇੱਦਾਂ ਸੋਚਿਆ ਵੀ ਭਾਈ ਰਣਜੀਤ ਸਿੰਘ ਕੀ ਕਹਿਣ ਲੱਗੇ ਆ, ਪਹਿਲਾਂ ਉਹ ਪਹਿਲਾਂ ਸੋਚੀਏ ਕੀ ਉਹਨੇ ਨਹੀਂ ਕਿਹਾ ਆ, ਉਹ ਅੰਮ੍ਰਿਤ ਸੰਚਾਰ ਦੀਆਂ ਗੱਲਾਂ ਦੱਸ ਕਿੰਨੀਆਂ ਗੱਲਾਂ ਆ ਸਾਡੀਆਂ, ਉਹ ਹੋਰ ਤਰ੍ਹਾਂ ਕਹਿੰਦੇ ਅਸੀਂ ਹੋਰ ਤਰ੍ਹਾਂ ਕਹਿੰਦੇ ਹਾਂ, ਸਾਡਾ ਆਪਣਾ ਕੰਮ ਆ। ਹਾਂ ਉਹ ਜਿਹੜਾ ਸਟੈਂਡ ਲੈ ਕੇ ਬੈਠੇ ਆ ਨਾ ਉਹਦੇ 'ਚ ਸਪੋਰਟਿਵ ਆ ਅਸੀਂ, ਆਪਣੇ ਥਾਂ 'ਤੇ ਤੁਸੀਂ ਵੀ ਕਰ ਲਓ ਕੋਈ ਜਣਾ, ਕੋਈ ਬੰਦਾ ਕੈਨੇਡਾ ਬੈਠਾ ਅਮਰੀਕਾ ਬੈਠਾ ਕੋਈ ਇੰਗਲੈਂਡ ਬੈਠਾ ਦੁਬਈਆਂ ਦੇ ਵਿੱਚ ਆ, ਉਹ ਆਪਣਾ ਸਟੈਂਡ ਲੈ ਕੇ ਆਪਣੀ ਗੱਲ ਕਰੀ ਜਿਹੜੀ ਕਰਨੀ ਫਿਰ ਕੋਈ ਪਰਵਾਹ ਨਹੀਂ, ਠੀਕ ਹੈ। ਜਿਹੜਾ ਇੰਨੀ ਹਿੰਮਤ ਰੱਖਦਾ ਆ, ਨਹੀਂ ਤਾਂ ਤੁਸੀਂ ਇਹ ਤੈਅ ਕਰ ਲਓ ਪਹਿਲਾਂ ਵੀ ਕਿੰਨਾ ਕੁ ਕਰ ਸਕਦੇ ਹਾਂ ਜਿਹੜਾ ਜ਼ਰੂਰੀ ਆ, ਕਿਉਂਕਿ ਮੈਨੂੰ ਇਹ ਲੱਗਦਾ ਆ ਵੀ ਅਸੀਂ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਹਾਂ ਅਸੀਂ ਇੱਦਾਂ ਆਪਣੇ ਘਰ ਦਾ ਉਜਾੜਾ ਨਾ ਪਾਈਏ, ਨਾ ਪੈਣਾ ਹੈ ਸਾਤੋਂ, ਅਸੀਂ ਸੰਜਮ ਰੱਖ ਕੇ ਆਪਣੇ ਆਪ ਨੂੰ ਕੰਟਰੋਲ ਕਰਕੇ ਇੰਨਾ ਕੁ ਕਰ ਲਈਏ ਵੀ ਇੱਕ ਹਫ਼ਤੇ ਦੇ ਦੋ ਘੰਟੇ ਅਸੀਂ ਜਿੱਥੇ ਵੀ ਕੰਮ ਕਰਦੇ ਹਾਂ ਉਹ ਡੈਡੀਕੇਟ ਕਰ ਦੇਣੇ ਅਸੀਂ ਵੀ ਇਸ ਪਾਸੇ ਅਸੀਂ ਜਾਣਾ। ਹੁਣ ਕੈਨੇਡਾ ਅਮਰੀਕਾ ਦੇ ਵਿੱਚ ਜਿੰਨੇ ਬੰਦੇ ਫੋਨ ਕਰਦੇ ਆ, ਜਿੰਨੇ ਬੰਦੇ ਰੇਡੀਓ ਸੁਣਦੇ ਆ, ਜਿੰਨੇ ਬੰਦੇ ਵਾਅਦੇ ਕਰ ਰਹੇ ਆ, ਜੇ ਉਹ ਦੇਖਣਾ ਹੋਵੇ ਤਾਂ ਯਾਨੀ 2-4 ਹਜ਼ਾਰ ਬੰਦਾ ਇਕੱਠਾ ਕਰਨਾ ਕੋਈ ਔਖਾ ਨਹੀਂ ਹੈਗਾ, ਚੁਟਕੀਆਂ ਦੇ ਨਾਲ ਹੋ ਸਕਦਾ, ਠੀਕ ਹੈ ਜੀ। ਮੈਂ ਆਪਣੀ ਗੱਲ ਕਰਾਂ, ਮੈਂ ਇੱਥੇ ਸਾਡੇ ਗੁਰਦੁਆਰੇ ਦੇ ਖਰਚੇ ਆ ਸਾਰਾ ਕੁਛ ਆ, ਅਸੀਂ ਫਿਰ ਵੀ 8-10 ਘੰਟੇ ਦਾ ਯਾਨੀ $200 ਹਫ਼ਤੇ ਦਾ ਅਸੀਂ ਕਰ ਸਕਦੇ ਹਾਂ, ਮੈਂ ਕਰ ਸਕਦਾ। ਪਰ ਜੇ ਅਸੀਂ $20-25 ਦੀ ਗੱਲ ਕਰੀਏ ਉਹਦੇ ਲਈ ਤਿਆਰੀ ਕਰੀਏ, ਬਟ ਜਿਹਨਾਂ ਦੇ ਟਰੱਕ ਚੱਲਦੇ 10-10, ਜਿਹਨਾਂ ਦੇ ਸਟੋਰ ਆ 4-4, 2-4 ਸਾਲ ਲਈ 5 ਸਾਲ ਲਈ ਦਾ ਵਾਅਦਾ ਕਰੀਏ ਵੀ ਅਸੀਂ, ਜੇ ਬੰਦਾ ਮੰਨ ਲਓ $2,000 ਸਾਲ ਦਾ ਕੱਢਦਾ ਆ, 5 ਸਾਲ ਲਈ ਉਹ ਵਾਅਦਾ ਕਰਦਾ ਆ ਅਤੇ $10,000 ਬਣਦਾ, ਇੰਨੇ ਇੰਨੇ ਪੈਸੇ ਕਿੰਨੀ ਵਾਰ ਅਸੀਂ ਹੋਲੀਡੇ ਦੇ ਉੱਤੇ ਖਰਾਬ ਕਰਕੇ ਆ ਜਾਂਦੇ ਹਾਂ, ਇੱਕ ਵਾਰੀ ਸੋਚ ਕੇ ਵੀ ਹਾਂ ਹੁੰਦਾ ਕੀ ਆ, ਹੋ ਸਕਦਾ ਸਰਸਾ ਵਾਂਗ ਰੁੜ ਜਾਈਏ ਆਪਾਂ ਤਾਂ ਕੀ ਆ,
ਹੋ ਸਕਦਾ ਚਮਕੌਰ ਵਾਂਗ ਇੱਦਾਂ ਸਾਹਮਣੇ ਸਾਡੇ ਇਕੱਠੇ ਵੱਡੇ ਜਾਣ ਤਾਂ ਕੀ ਆ, ਪਰ ਇੰਨਾ ਇੰਨਾ ਜਿਗਰਾ ਰੱਖਣਾ ਪੈਣਾ। ਅੱਜ ਸਾਡੇ ਸਾਹਮਣੇ ਆ ਕੋਈ ਉਹ ਜਿਹੜਾ ਖੜ ਸਕਦਾ ਆ, ਜਿਹਦੇ ਕੋਲ ਦਿਮਾਗ ਆ, ਜਿਹੜਾ ਪਲੈਨ ਬਣਾ ਸਕਦਾ, ਜਿਹੜਾ ਤੁਰ ਸਕਦਾ ਆ। ਇਹ ਨਾ ਸੋਚੀਏ ਅਸੀਂ ਇੱਦਾਂ ਨਾ ਆਪਣੇ ਦਿਮਾਗ ਨਾਲ ਨਾ ਅਸੀਂ ਲੜਾਈਏ, ਉਹਨਾਂ ਦੇ ਢੱਡਰੀ ਵਾਲਿਆਂ ਦੇ ਮੂਹਰੇ ਇੱਦਾਂ ਲਕੀਰਾਂ ਨਾ ਖਿੱਚੀ, ਆਲੇ ਦੁਆਲੇ ਦਾਇਰੇ ਨਾ ਬਣਾਈਏ, ਉਹਨਾਂ ਦੇ ਮੂਹਰੇ ਉਹਨਾਂ ਦੇ ਝੱਗੇ ਨਾ ਵੱਡੇ ਕਰ ਦੇਈਏ, ਸਟੇਟਮੈਂਟਾਂ ਦੇ ਦੇ ਕੇ ਹੁਣ ਇੱਦਾਂ ਕਰ ਦਿਓ, ਹੁਣ ਸ਼੍ਰੋਮਣੀ ਕਮੇਟੀ ਦੀ ਚੋਣ ਲੜ ਲਓ, ਹੁਣ ਫਿਰ ਤਾਂ ਬਰਾਬਰ ਅਸੀਂ ਪੰਜ ਪਿਆਰੇ ਕਰ ਦਈਏ। ਇਹ ਨਾ ਕਰੀਏ ਅਸੀਂ ਕੰਮ, ਉਹ ਪਤਾ ਨਹੀਂ ਕੀ ਹੋਣਾ ਆ। ਮੈਂ ਕਹਿੰਦਾ ਜਦੋਂ ਪਰੰਪਰਾ ਨੂੰ ਤੋੜਿਆ ਜਾਂਦਾ ਉਦੋਂ ਪਲੈਨ ਨਹੀਂ ਹੁੰਦਾ ਕੁਛ ਵੀ। 95ਵੇਂ ਪਾਤਸ਼ਾਹ ਵੇਲੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਕਹਿੰਦੇ ਵੀ ਸੰਪਾਦਨਾ ਹੋਈ ਆ ਜੀ, ਇੱਦਾਂ ਹੋਇਆ ਤਿਆਰੀ, ਉਸ ਵੇਲੇ ਤਿਆਰੀ ਪਤਾ ਨਹੀਂ ਕੀ ਹੋਈ ਹੋਣੀ, ਪਰ ਬਹਿਣਾ ਜਾ ਕੇ ਤਵੀ ਤੇ ਪੈ ਗਿਆ। ਮੁਰੇ ਹੁਣ ਜਦੋਂ ਰਾਮ ਰਾਏ ਨੂੰ ਭੇਜਿਆ 7ਵੇਂ ਪਾਤਸ਼ਾਹ ਨੇ, ਉਦੋਂ ਤਿਆਰੀ ਪਤਾ ਨਹੀਂ ਕੀ ਹੋਈ ਹੋਣੀ, ਪਰ ਗੱਦੀ ਤੇ ਹਰਕ੍ਰਿਸ਼ਨ ਨੂੰ ਬਿਠਾਉਣਾ ਪੈ ਗਿਆ, ਅਜੇ ਵੀ ਪਤਾ ਨਹੀਂ ਕੀ ਹੋਣਾ। ਉਹ ਸਾਰਾ ਕੁਛ ਸਮੇਂ ਦੇ ਉੱਤੇ ਰਹਿਣ ਦਈਏ, ਜਿੱਦਾਂ ਆਪਣੇ ਆਪ ਨੂੰ ਇੱਦਾਂ ਤਿਆਰ ਰੱਖੀਏ ਵੀ ਜੋ ਹੋਊਗਾ ਝੱਲਾਂਗੇ, ਪਰਵਾਹ ਨਹੀਂ ਹੈਗੀ। ਉਹਦੇ 'ਚ ਹੋ ਸਕਦਾ 20 ਜਣੇ ਖੜਨ, ਹੋ ਸਕਦਾ 10 ਜਣੇ ਖੜਨ, ਹੋ ਸਕਦਾ 5 ਜਣੇ ਖੜਨ, ਪਰ ਹੁਣ ਉਹ ਜਿਹੜੇ ਖੜਨੇ ਵਾਲੇ ਆ, ਚਮਕੌਰ ਦੀ ਜੰਗ ਵਿੱਚ 40 ਸੀਗੇ, ਸਰਹੰਦ ਵਿੱਚ ਤਾਂ 2 ਸੀ ਸਿਰਫ, ਪਾਤਾ ਸੀ ਬਖਤ ਕਰਹੀ। ਇੰਡੀਆ ਦੀ ਉਸ ਵੇਲੇ ਸਭ ਤੋਂ ਸ਼ਕਤੀਸ਼ਾਲੀ ਸਟੇਟ ਸਰਹੰਦ ਸੀ ਸ਼ਾਇਦ, ਉਹ 2 ਬੱਚਿਆਂ ਨੇ ਬਖਤ ਪਾਤਾ ਉਹਨਾਂ ਨੂੰ, ਕਿਉਂਕਿ ਜੋ ਪ੍ਰਾਪਤ ਕਰਨਾ ਚਾਹੁੰਦੇ ਸੀ ਨਾ, ਜਿੱਥੇ ਲੈ ਕੇ ਜਾਣਾ ਚਾਹੁੰਦੇ ਸੀ ਉਹ ਨਹੀਂ ਹੋਣ ਦਿੱਤਾ, ਉਹਨਾਂ ਦੇ ਇਰਾਦੇ 'ਚ ਅਸਫਲ ਕਰ ਦਿੱਤਾ ਉਹਨਾਂ ਨੂੰ। ਇਹ ਪ੍ਰਾਪਤੀ ਹੁੰਦੀ ਹੈ ਤੁਹਾਡੀ, ਬੁਖਲਾਟ ਵੱਧ ਜਾਂਦੀ ਅਗਲੇ ਦੀ। ਜਿਹੜੀ ਕਹਾਣੀ ਆ ਉਹ ਮਿਥਿਹਾਸ ਆ, ਜੋ ਮਰਜ਼ੀ ਆ, ਜਿਹੜੀ ਪ੍ਰਹਲਾਦ ਦੀ ਕਹਾਣੀ ਆ ਨਾ ਉਹ ਇਹੀ ਆ, ਜੋ ਹਰਨਾਕਸ਼ ਪ੍ਰਾਪਤ ਕਰਨਾ ਚਾਹੁੰਦਾ ਆ ਉਹ ਨਹੀਂ ਹੋਣ ਦਿੱਤਾ ਉਸ ਬੱਚੇ ਨੇ। ਫਿਲਮਾਂ ਹੁੰਦੀਆਂ ਬਹੁਤ ਸਾਰੀਆਂ, ਕਹਾਣੀਆਂ ਲਿਖੀਆਂ ਜਾਂਦੀਆਂ, ਨਾਟਕ ਖੇਡੇ ਜਾਂਦੇ ਆ, ਮੋਟੀਵੇਸ਼ਨ ਲਈ ਤੁਹਾਡੇ ਲਈ ਵਧੀਆ ਹੁੰਦੇ ਆ, ਠੀਕ ਹੈ ਜੀ। ਤਿਆਰੀ ਕਰੀਏ ਆਪਾਂ ਜੋ ਕਰ ਸਕਦੇ ਹਾਂ, ਪਰ ਸਹਿਜ ਦੇ ਨਾਲ ਸੰਕੋਚ ਕੇ ਥੋੜ੍ਹਾ ਜਿਹਾ ਸੰਜਮ ਰੱਖੀਏ ਆਪਣੇ ਆਪ ਦੇ ਵਿੱਚ, ਹੋ ਜਾਊਗਾ। ਬੜਾ ਚੰਗਾ ਬਹੁਤ ਲੱਗਦਾ ਹੁੰਦਾ, ਸਵਾਦ ਬਹੁਤ ਆਉਂਦਾ ਹੁੰਦਾ, ਠੀਕ ਹੈ। ਤੁਸੀਂ ਇੱਦਾਂ ਨਹੀਂ ਹੁੰਦਾ ਵੀ ਜਿਹਨਾਂ ਨੂੰ ਕੋਈ ਬਿਮਾਰੀ ਸਮਝ ਕੇ ਇੱਦਾਂ ਟੀਕੇ ਲਾ ਲਾ ਕੇ ਦਵਾਈਆਂ ਦੇ ਦੇ ਕੇ ਇਲਾਜ ਕਰੇ, ਨਹੀਂ। ਤੁਸੀਂ ਉਹ ਚਾਹੀਦੇ ਆ ਜਿਹੜੇ ਜਿਹੜੇ ਦਿਮਾਗ ਦੇ ਵਿੱਚ ਵੀ ਬਹਿ ਜਾਣ, ਜਿਹੜੇ ਦਿਲਾਂ ਵਿੱਚ ਵੀ ਬਹਿ ਜਾਣ, ਜਿਹੜੇ ਆਦਤਾਂ ਬਣ ਜਾਣ, ਜਿਹੜੇ ਸੁਭਾਅ ਬਣ ਜਾਣ। ਡਰ ਉਹਨਾਂ ਨੂੰ ਉਹ ਆ, ਹਕੂਮਤ ਤੋਂ ਇਹ ਨਹੀਂ ਡਰ ਹੈਗਾ ਵੀ 30,000 ਬੰਦਾ ਬਹਿ ਜਾਂਦਾ, ਨਾ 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 ਨਾ। ਉਹਨਾਂ ਨੂੰ ਇਹ ਲੱਗਦਾ ਵੀ ਭਾਈ ਰਣਜੀਤ ਸਿੰਘ ਲੋਕਾਂ ਦੇ ਸਿਰ ਚੜ੍ਹ ਕੇ ਬੋਲਣ ਲੱਗ ਪਿਆ, ਹੁਣ ਕੀ ਬਣੂਗਾ। ਤੇ ਤਿਆਰੀ ਜੇ ਅਸੀਂ ਬਹੁਤੀਆਂ ਸਟੇਟਮੈਂਟਾਂ ਦੇਣ ਦੀ ਬਜਾਏ ਜੇ ਅਸੀਂ ਉਹਨੂੰ ਆਪਣੇ ਦਿਮਾਗ 'ਚ ਵਸਾ ਲਈਏ, ਜੋ ਹਕੂਮਤ ਅੱਜ, ਜੋ ਬਾਦਸ਼ਾਹੀ ਜਿਹੜੀ ਸਥਾਪਤੀ ਆ, ਅਕਾਲ ਤਖ਼ਤ ਆ, ਜਿਹੜੇ ਟਕਸਾਲੀ ਆ, ਜੋ ਕਰਨਾ ਚਾਹੁੰਦੇ ਉਹੀ ਚਾਹੁੰਦੇ ਆ ਨਾ। ਉਸੇ ਗੱਲੋਂ ਡਰੇ ਹੋ ਵੀ ਕਿਤੇ ਭਾਈ ਰਣਜੀਤ ਸਿੰਘ ਇਹਨਾਂ ਲੋਕਾਂ ਦੀਆਂ ਆਦਤਾਂ ਨਾ ਬਣ ਜਾਏ, ਇਹਨਾਂ ਦੇ ਸੁਭਾਅ 'ਚ ਨਾ ਬਹਿ ਜਾਏ, ਇੱਦਾਂ ਨਾ ਹੋਵੇ ਵੀ ਸਾਰੀ ਇਹ ਕੁਛ ਕਰ, ਜੇ ਇੱਦਾਂ ਕਰਨ ਲੱਗ ਪਏ ਉਹਨਾਂ ਦੇ ਗੁਰਦੁਆਰੇ ਚੜ੍ਹਾਵੇ ਕੌਣ ਦਊਗਾ। ਅਸੀਂ ਹੋਰ ਕੁਛ ਨਹੀਂ ਕਰ ਸਕਦੇ, ਚੜ੍ਹਾਵੇ ਦੇਣੇ ਬੰਦ ਕਰ ਦਈਏ, ਉਹਨਾਂ ਤੋਂ ਅਖੰਡ ਪਾਠ ਕਰਾਉਣੇ ਬੰਦ ਕਰ ਦਈਏ, ਕੀ ਕਰਨਗੇ ਉਹ ਅਕਾਲ ਤਖ਼ਤ ਦੇ ਬੈਠੇ ਦਰਬਾਰ ਸਾਹਿਬ ਬੈਠੇ ਕੀ ਕਰਨਗੇ, ਐਡਾ ਵੱਡਾ ਸਟਾਫ ਹੈ ਉਹਨਾਂ ਦਾ। ਆਪਣੇ ਪੈਸੇ ਨੂੰ ਸੰਕੋਚ ਲਈਏ, ਫਿਰ ਦੇਖੀਏ ਕਿੱਥੇ ਲਾਉਣਾ ਆ। ਅਸੀਂ ਬਹੁਤ ਕੁਛ ਆ ਜਿਹੜਾ ਕਰ ਸਕਦੇ ਹਾਂ, ਪਰ ਕਾਲੇ ਪੈ ਕੇ ਸਟੇਟਮੈਂਟਾਂ ਨਾ ਦਈਏ, ਹੋਸ਼ੇ ਨਾ ਬਕੀਏ, ਚੰਗੀ ਗੱਲ ਆ ਜਾਣੀ ਇਹ ਚੀਜ਼ਾਂ, ਜਿਹੜਾ ਅਗਲੇ 'ਤੇ ਦਬਾਅ ਪਾਉਣ ਲਈ ਬਹੁਤ ਚੰਗਾ ਹੁੰਦਾ ਆ, ਇੱਕ ਸਮਾਂ ਹੁੰਦਾ ਆ, ਠੀਕ ਆ।